ਗੱਲ ਹੀ ਕੋਈ ਨੀ ਚਾਚੇ ਨਾ ਕੋਈ ਦੌਲਤ ਬੜੀ ਕਾਰੋਬਾਰੀ ਬੰਦੇ ਨੇ ਕੋਈ ਗੱਲ ਨੀ ਟੈਨਸ਼ਨ ਨਹੀਂ ਲੈਣੀ ਲੋ ਪੈਸੇ ਨਾ ਦਿਓ ਜਿਹੜਾ ਖਾਣਾ ਹੋਇਆ बड़ी अमेजिंग और इंटरेस्टिंग होने जा रही है वीडियो को लास्ट तक देखना है। और इसके अलावा मैंने आज आप लोगों के लिए सारे मसलों का हल निकाल लिया है। आपको पता है कि पाकिस्तान में कितनी मुश्किलात से ज़िंदगी गुजर रही है, पैसे कमाना बहुत ही मुश्किल है, मगर अब बिल्कुल भी नहीं है। आप घर पे बैठ के 2 से 3 हज़ार रुपये डेली कमा सकते हैं। जी हाँ, बिल्कुल मैं सच कह रहा हूँ, वो भी K1 के प्लेटफॉर्म से। पैसे कमाना चाहते हैं तो डिस्क्रिप्शन में दिया गया मेरा लिंक, पहले वहाँ से जाकर रजिस्टर कर लें। और उसके अलावा वहाँ पे लॉगिन करने के बाद आप 300 रुपये इन्वेस्ट करके और गेम्स खेल के वहाँ से 3 से 4 हज़ार रुपये ईजीली कमा सकते हैं। और अब आप इनवाइट करके भी पैसे कमा सकते हैं। अगर आप अपने दोस्तों को इनवाइट करके उनको रजिस्टर करवाते हैं तो उस पर आपको 600 का बोनस मिलेगा, और अगर आप खुद रजिस्टर कर रहे हैं तो आपको 150 रुपये का बोनस मिलेगा, जो कि आपको डेली बेस पे भी मिल सकता है। और उसके अलावा इनके कार्ड से भी आप कार्ड परचेज करके, आपको गेम में कार्ड परचेज करने पड़ते हैं और उससे आप पैसे कमाते हैं। जैसे कि आप नीचे स्क्रीन पे देख सकते हैं कि मैंने भी कितनी अर्निंग की है। अगर मैं कमा सकता हूँ तो आप लोग भी कमा सकते हैं। उसके अलावा अपनी मनपसंद गेम खेल के, और जैसे कि इनकी एविएटर और माइंड गेम है जिसपे आप प्ले करके ईजिली बहुत अच्छी अर्निंग कमा सकते हैं। आई होप बगैर किसी रिस्क के आपको यहाँ पे अर्निंग मिल जाएगी। और इसके अलावा अगर आप इनका एजेंट बन के काम करना चाहते हैं, अगर एज अ एजेंट काम करना चाहते हैं तो इनको एजेंट्स की भी ज़रूरत है, आप इनसे कॉन्टैक्ट कर सकते हैं। तो किस चीज़ का वेट कर रहे हैं, डिस्क्रिप्शन में दिए गए लिंक से आप जाके रजिस्टर करें और ढेरों रुपये कमाएं। तो मैं चलता हूँ, वीडियो मिलता हूँ वीडियो के बाद, तब तक के लिए पीस आउट। ओए आज मौसम देखो, पिकनिक करन आए हैं, घर वाले ने कट तक करूँ तो पिकनिक चल रही है। अल्लाह की मेहर नाल स्टिंग की एक बोतल पई होंगी ना, मजा आना। बादशाहो की हाल चाल है, बादशाहो टेंशन ची रहंदे हो, सरकार की हाल है। मैं गया सदके जावां जफी पाओ, उधरों दी आओ, इधरों दी आओ, इधरों इधर आओ, जुत्ती लाओ और ला दियो जुत्ती। पहन की हो गया, नहीं चुकी जांदी, मैं सामने ही बैठा, केड़ा जुत्ती दा टोकन है भाई। इंज लगन दे है कि जिवें मैं तमाशबीन ते मुजरा वेखना है, बंदा ही नहीं लगन दिया यार। अद्धा घंटा हो गया इंज बैठा हूं, लगता पार्क च फिरना चढ़ता। देखो वारा करत कले सिंह है, मन लग रहा टी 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 टेंगे टी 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 टी। मंजिया वछाई रख दी वे। अस्सलाम वालेकुम हजरत साहब, की हाल है? मैं कहना सत्य, आइयो बिस्मिल्ला, आओ इधर आओ बिस्मिल्ला, आइयो आइयो, कड़ी चौल खवावा तुहानू सर, इधर आओ बैठो। बह जावो, कुछ नहीं होंगे, प्लेट के बच्चे ना बह जाना, मैं तुम्हें खा जाना सर, ना साइड से छोटिया प्लेटा ने, क्वार्टर प्लेटा ने, लो डुल जानी जे खाली गिलास ही है, पानी डुलना जवाब दे। शरबत रोड अच्छा कह लै के केले का शरबत, शरबत ए केला है मोहब्बत हो जामे शिरी। बह जावो बिस्मिल्लाह, बह जावो सर, आ के लै फिर वही गल। माशाल्लाह क्या बात है, सुल्तान रही मजदूरी करन लग पिया। अच्छा मजदूरी कर दी उस्ताद जी, पिकनिक करन आया हां, तुहानू पता है टूरिज्म दा मैनू बड़ा शौक है। ठीक है, तो मैं अलग अलग सिटीज से जाके कंट्रीज से जाके, मैं तो फॉरेन कंट्रीज से जाके भी पिकनिक की थी। पेरिस का पता है? पेरिस एक होंदा प्लास्टर पेरिस, तो जरा लंडन च पेरिस ही ना, उधर मैं गया वहां, तो पूरे पहाड़ा ना लंज जाके पिकनिक की थी उते। अच्छा कहने का मकसद है वे खाना छाना खा लो, वो जल्दी तो नहीं गई, जल्दी बड़ी जल्दी की भाई जान फौत होना, ट्रक च वजना बाहर जा जी, हो जो खाना छाना खा लो फिर चले जाना। देखो मैं पिकनिक करन दा शौकीन बन के, मैं भुखे बंदे वास्ते पिकनिक कल्ला करना वा, खुदा जानदा जी मेरा, नहीं तो मैनू कोई शौक नहीं गया बाहर सड़कां ते, मेरा ते 5-star होटल च मेरे खाने फाइन। गर्म बहुत ज्यादा, ठंडा हो गया, गर्म बहुत ज्यादा है ना, देखो खाली है। हेलो, ओहो गर्म आंडा भी चो निकला।
ਤੇ ਕੈਂਪਿੰਗ ਕਰੀ ਦੀ ਬੜੀ ਬੜੀ ਨਾ ਗੰਗਾ ਚੋਟੀ ਤੇ ਇੱਧਰ ਉੱਧਰ ਕੇਟੂ ਜਾ ਕੇ ਕੈਂਪਿੰਗ ਕੀਤੀ ਭੈਣ ਮੈਂ ਠੰਡ ਬੜੀ ਗਈ ਸੀ ਮੈਂ ਇੱਕ ਸਵੈਟਰ ਲੈ ਕੇ ਗਿਆ ਮੈਂ ਕੋਈ ਰਿਹਾ ਕੋ ਹਫਤਾ ਕੋ ਕੇਟੂ ਤੇ ਨਾ ਫਿਰ ਮੈਂ ਵਾਪਸ ਆ ਗਿਆ ਮੈਂ ਕਿਹਾ ਵੀ ਸਰਦੀ ਨਾ ਲੱਗ ਜਾਵੇ ਤੇ ਖਾਣਾ ਛਾਣਾ ਇਹ ਆਰਡਰ ਕਰਨਾ ਠੀਕ ਹੈ ਬੋਸ ਠੀਕ ਹੈ ਖਾਣਾ ਭੁੱਖ ਲੱਗੀ ਹਾਂ ਖਾ ਲਾਂਗੇ ਯਾਰ ਕੀ ਪਸੰਦ ਕੀ ਕਰਦੇ ਹੋ ਬਿਸਮਿਲ੍ਲਾ ਕਰੋ ਮੈਂ ਹੁਣ ਆਟੋ ਦਵਾ ਤੁਸੀਂ ਪਸੰਦ ਕਰੋ ਸਰ ਮੈਂ ਤੇ ਤੁਹਾਨੂੰ ਵੀ ਪਸੰਦ ਕਰਨਾ ਵਾ ਸਰ ਇਹ ਕਿਹੜੀ ਗੱਲ ਹੈ ਮਾਸ਼ਾਅੱਲਾ ਚਲੋ ਜੋ ਚਿਕਨ ਚੁਕਨ ਤੜਾ ਇੰਜ ਲੱਗਣ ਦੇ ਮਗਾ ਲਓ ਕਾਲਕ ਜੋ ਸੱਪ ਨਿਕਲ ਕੇ ਆਇਆ ਕਿੰਗ ਕੋਬਰਾ ਲੈ ਮਗਾ ਜੋ ਮਗਾਣਾ ਕਿੰਗ ਕੋਬਰਾ ਫਰਾਈ ਮਗਾ ਲਵਾਂ ਮਗਾ ਕਿੰਗ ਕੋਬਰਾ ਖਾ ਲੋਗੇ ਆਰਡਰ ਮੈਂ ਕੀਤਾ ਸੀ ਮੁੰਡੇ ਕੋ ਪੁੱਛ ਲੈਣਾ ਕਿੱਥੇ ਕਿਉਂਕਿ ਮੈਂ ਇਕੱਲਾ ਖਾਂਦਾ ਨਹੀਂ ਗਿਆ ਮੇਰੀ ਹਾਲਤ ਕਹਿੰਦਾ ਹੈ ਕਿ ਰਲ ਖਾਓ ਖੁੱਲ ਖਾਓ ਨਾ ਤੇ ਮਰ ਜਾਓ ਤੇ ਕੱਲੇ ਖਾਓ ਤੇ ਮੇਰਾ ਅੱਗੇ ਤੁਹਾਨੂੰ ਪਤਾ ਫਿਰ ਹੈਲੋ ਅਸਲਾਮ ਅਲੈਕੁਮ ਭਾਈ ਮਰਜ਼ੀ ਹੈ ਯਾਰ ਆਪਕੀ ਮਰਜ਼ੀ ਹੈ ਭਾਈ ਆਰਡਰ ਕੈਨਸਲ ਕਰ ਦਿਆ ਮੈਂ ਮਹਿਮਾਨ ਆ ਗਏ ਨੇ ਯਾਰ ਤੇ ਸਾਰਾ ਕੁਝ ਸੈਟਅਪ ਲੱਗਾ ਪਿਆ ਰੈਡੀ ਹੈ ਯਾਰ ਅੱਧੇ ਘੰਟੇ ਬਾਅਦ ਮੈਂ ਮੀਟਿੰਗ ਤੇ ਜਾਣਾ ਨਹੀਂ ਕੀ ਆ ਰਿਹਾ ਅੱਛਾ ਦੋ ਇੱਧਰ ਇੱਕ ਮਿੰਟ ਮੇਰੀ ਗੱਲ ਸੁਣੋ ਦੋ ਦੋ ਫਰੈਸ਼ ਸਜੀਆਂ ਸਨ ਸਜਾ ਕੇ ਲੈਣੀਆਂ ਨੇ ਖਾ ਲਵਾਂ ਤੇ ਯੋ ਯਾਰ ਸੀ ਜੇ ਲਾ ਨਹੀਂ ਮਜ਼ਾਕ ਤੋਂ ਲਾਵਾ ਨਹੀਂ ਨਹੀਂ ਕੁਝ ਨਾ ਵੱਡੇ ਜਾਂਦਾ ਨਾ ਛੋਟੇ ਜਾਂਦਾ ਨਾ ਕੋਈ ਗੱਲ ਨਹੀਂ ਬਿਛੂ ਫਰਾਈ ਮੰਗਾ ਲੈ ਯਾਰ ਅੱਛਾ ਇੱਕ ਜੋ ਤੂੰ ਖਾਇਆ ਕਰਨਾ ਵੀ ਇੱਕ ਉਹ ਹੀ ਨਾ ਮੈਂ ਤੁਹਾਨੂੰ ਕਹਿ ਰਿਹਾ ਕੈਚਪ ਨਾਲ ਖਾਓਗੇ ਬਿਛੂ ਬਿਲਕੁਲ ਕੈਚਪ ਨਹੀਂ ਚੱਲੇਗਾ ਜ਼ੋਂਗ ਦਾ ਕੈਪਚ ਲਵਾ ਦਿਓ ਹੈਲੋ ਅਸਲਾਮ ਅਲੈਕੁਮ ਜੀ ਜੀ ਸਰ हाँ जी सर मेरा सर ऑर्डर लिख लें जी पुराना कस्टमर हूँ आपका वजन हाफ जो है ना आपने करने हैं सिरी पाए ठीक है हाँ जी कितने की प्लेट है जी हो जो माशाल्लाह प्लस्तर करने वाली कांटियर का जी तो नहीं कह रहे भाजन जल्दी आ जाओ तो उस तो बाद बकरा लैके आंदा रान रान आओ आओ रोस्ट रान रोस्ट ओके आ जाओ जल्दी आ जाओ रहते लाज एक्स्ट्रा दो कर देना ओके हैं मेरा ऑर्डर टूटे प्याले ग्राम ओए भाई जान मैं इंज लगन रे खाली ना इश्क होया तो चपेड़ा बैग ना खाले नहीं तां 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 खुसरे ना मंगनी टूटी होगी ऐसा मुंह पर अभी गा सुना बदतमीजी नहीं करनी हाथ चलाकी हो जानी खाना खाओ चुप करके तो चले जाना तितर हो जाओ तितर बटेर हो जाओ भाई मेरे ले ले हो जाओ बदतमीजी कर ठीक है 3000 की पैसों की टेंशन नहीं है भाई आप इजी होके करें हाँ जी और बकरा कर दें हाफ कढ़ाई कर दें ठीक है 3000 की वो ठीक है भाई ओके हो गया और साथ में कोई नान कर नान रोकड़ी कलमंजी हल दो कलमंजी मंजी हल दो कलमंजी हल कलमंजी हल सादी रोटी तो नहीं सादी बोतल केड़ी बोतल को चलो बोतल खाना आंदा फिर मंगा लांगे ड्यू दी डेढ़ लीटर वाली भाई डेढ़ लीटर ड्यू है नहीं गी ਆਰਡਰ ਕੈਂਸਲ ਅੱਛਾ ਨਹੀਂ ਮੈਂ ਮਜ਼ਾਕ ਕਰ ਰਹਾ ਭਾਈ ਉਹ ਇੱਕ ਡਾਇਲੋਗ ਹੈ ਨਾ ਹਾਂਜੀ ਤੇ ਠੀਕ ਹੈ ਫਿਰ ਲੈ ਆਓ ਤੁਸੀਂ ਭਾਈ ਆ ਕ੍ਰੀਮ ਬਲੌਗ ਦੇਖਿਆ ਸਮਝੋ ਗੱਲਬਾਤ ਸਾਰੀ ਅੱਛਾ ਕਰਦੇ ਵੈਸੇ ਕੀ ਹੋ ਭਾਈ ਹੈਂ ਵਿਹਲੇ ਹੁੰਦੇ ਚਲੋ ਮੈਂ ਵੀ ਵਿਹਲਾ ਹੀ ਹੁੰਦਾ ਮੇਰੀਆਂ ਕਿਹੜੀਆਂ ਲੋਮਾਂ ਲੱਗੀਆਂ ਨੇ ਦਿਲ ਲਾ ਮਿਹਰਬਾਨੀ ਹੈਂਜੀ ਆਇਓ ਉਧਰ ਸਪੀਡੀ ਜੀ ਇੱਧਰ ਆਇਓ ਆਇਓ ਹਾਂਜੀ ਜਿੰਨ ਫੜਨ ਵਾਲੀ ਬੋਤਲ ਨਹੀਂ ਹੁੰਦੀ ਉਹੋ ਜਿਹਾ ਮੂੰਹ ਭਾਈ ਦਾ ਤੇ ਉਹਦੇ ਨਾਲ ਹੀ ਬੈਠਾ ਭਾਈ ਓਕੇ ਭਾਈ ਲੋ ਜੀ ਆਰਡਰ ਸਾਡਾ ਆ ਰਿਹਾ ਸਾਥੀ ਹੋਰ ਦੱਸੋ ਕਰਦੇ ਕੀ ਕਰਦੇ ਕਰਾਂਦੇ ਕੀ ਕਾਰੋਬਾਰ ਕਰੀਦਾ ਹੈਗਾ ਕੀ ਕਾਰੋਬਾਰ ਕਰਦੇ ਬੱਚੇ ਤੇ ਨਹੀਂ ਝੁਕਦੇ ਤੁਸੀਂ ਦੁਆ ਤੇਰੇ ਤਰ੍ਹਾਂ ਦੇ ਡਿਕੇਟੀਆਂ ਦੀ ਵੀ ਕਰਦਾ ਪਰ ਮਜ਼ਦੂਰੀ ਕਰਨਾ ਸਾ ਕਰਨੇ ਤੇ ਆਰਡਰ ਤੁਹਾਡਾ ਆ ਗਿਆ ਤੁਹਾਡਾ ਹੈ ਮੇਰਾ ਭਾਈ ਮੇਰਾ ਵੀ ਮੇਰਾ ਹੀ ਹੈ ਮੈਂ ਆਰਡਰ ਕੀਤਾ ਤੇ ਮੇਰਾ ਹੀ ਹੈ ਜੀ ਭਾਈ ਯਾਰ ਕੀ ਭਾਈ ਕੀ ਰੇੜ ਕੇ ਆ ਰਿਹਾ ਸੀ ਹੈ ਰੇੜ ਕੇ ਆ ਰਿਹਾ ਸੀ ਭਾਈ ਜਨ ਰਾਸਤੇ ਮੇਰਾ ਅੱਛੀ ਤਨਾ ਸਭ ਮੈਂ ਰਾਸ਼ੇ ਹੈਗਾ ਸੀ ਭਾਈ ਤੁਸੀਂ ਹੈਲੀਕਾਪਟਰ ਰੱਖੋ ਨਾ ਤੁਹਾਨੂੰ ਪਤਾ ਮੇਰੀ ਡਿਲੀਵਰੀ ਪਹਿਲੇ ਆਣੀ ਚਾਹੀਦੀ ਪੈਂਟ ਚ ਵੜ ਗਏ ਹੈ ਨਹੀਂ ਨਹੀਂ ਚਟਣੀਆਂ ਲਾਣ ਨਹੀਂ ਉਹ ਮੈਂ ਜੇਬ ਚ ਭੁੱਲ ਗਿਆ ਮੈਂ ਘਰ ਪੈਂਟ ਬੰਦੀ ਕਿ ਜੇਬ ਜੇਬ ਚ ਨੇ ਕੋਈ ਗੱਲ ਨਹੀਂ ਘਰ ਵਾਲਿਆਂ ਕੋ ਨਾਲ ਰੋਟੀ ਖਾ ਲੈਣ ਹਾਂਜੀ ਹਾਂਜੀ ਜੀ ਆਰਡਰ ਲਓ ਕੀ ਆਰਡਰ ਦਾ ਕੀ ਹਿਸਾਬ ਕਿਤਾਬ ਹੈ ਕਿੰਨੇ ਕਿੰਨੇ ਪੈਸੇ ਹੋ ਗਏ ਭੈਣ ਦੋ ਤੁਹਾਡੀਆਂ ਚਿਕਨ ਸੱਜੀਆਂ ਨੇ ਹਾਂਜੀ ਇੱਕ ਤੁਹਾਡਾ ਚਿਕਨ ਚਾਉਮੀ ਹਾਂ ਤੇ ਦੋ ਅਫਗਾਨੀ ਕਬਾਬ ਅਫਗਾਨੀ ਕਬਾਬ ਅੱਛਾ ਤੁਸੀਂ ਜਿਹੜਾ ਆਰਡਰ ਹਮੇਸ਼ਾ ਆਪਣੇ ਵੱਲੋਂ ਰੀਮਿਕਸ ਕਰ ਦਿੰਦੇ ਹੋ ਨਾ ਇਸ ਗੱਲ ਤੋਂ ਤੁਹਾਡੇ ਰੈਸਟੋਰੈਂਟ ਨੂੰ ਮੈਂ ਅੱਗ ਲਾ ਦੇਣੀ ਤੇ ਲਾ ਦਿਓ ਭੈਣ ਮੈਂ ਤੇ ਅੱਗੇ ਜਾਣਾ ਤੇ ਉਹਦੀ ਨੌਕਰੀ ਛੱਡ ਭੈਣ ਪਹਿਲੇ ਤੇ ਮੈਂ ਤੁਹਾਨੂੰ ਲਾਵਾ ਬਣਾ ਕਿਉਂਕਿ ਤੁਸੀਂ ਹਮੇਸ਼ਾ ਆਰਡਰ ਲੇਟ ਲੈ ਕੇ ਆਉਂਦੇ ਦੇਖੋ ਨਾਲ ਟਿਪ ਅੰਨੀ ਵੱਡੀ ਲੈ ਲੈਂਦੇ ਹੋ ਅੱਛਾ ਹੁਣ ਦੱਸੋ ਆਰਡਰ ਲਾਓ ਆਰਡਰ ਲਾਓ ਬਿਸਮਿਲ੍ਲਾ ਕਰੋ
ਆਰਡਰ ਹੈ ਇਹ ਕਿ ਤੁਹਾਡਾ ਆਰਡਰ ਆ ਗਿਆ ਹਾਂਜੀ ਤੁਸੀਂ ਪੈਸੇ ਦੇਣੇ ਤੇ ਦਵਾ ਜਾ ਕਿੰਨੇ ਪੈਸੇ ਕਿੰਨੇ ਨੇ ਪੈਸੇ ਤੁਹਾਡੇ ਭਾਈ ਕਿੰਨੀ ਅਸੀਂ ਆਡੇ ਬੱਚ ਸੀਰੀਅਸ ਗੱਲ ਕਰਨੇ ਹਾਂਜੀ 10230 ਰੁਪਏ 10230 ਰੁਪਏ 30 ਰੁਪਏ ਰੁਪਿਆ ਦਾ ਡਿਸਕਾਊਂਟ ਕੰਪਨੀ ਨੇ ਓਕੇ ਠੀਕ ਹੈ ਭਾਈ ਬੜੀ ਮਿਹਰਬਾਨੀ ਆਪਣੀ ਕੰਪਨੀ ਨੂੰ ਕਹੋ ਕਿ ਅੱਲਾ ਪਾਕ ਨਾ ਤੁਹਾਨੂੰ ਜ਼ਿਆਦਾ ਦੇਵੇ ਨਾਲ ਹੀ ਰੈਸਟੋਰੈਂਟ ਹੈਗਾ ਬੜਾ ਮਸ਼ਹੂਰ ਹੈਗਾ ਤੁਸੀਂ ਨਾਂ ਸੁਣਿਆ ਹੁੰਦਾ ਆਹੋ ਖਾਬਾ ਸ਼ਾਬਾ ਆਹਾਂ ਸੁਣਿਆ ਸ਼ਾਬਾ ਖਾਬਾ ਮਸ਼ਹੂਰ ਕੜਾਈ ਬੜੀ ਮਸ਼ਹੂਰ ਹੈ ਹਰੀਆਂ ਮਿਰਚਾਂ ਉੱਤੇ ਤੁਸੀਂ ਖਾਂਦੇ ਹੋ ਰਹੀਆਂ ਮਿਰਚਾਂ ਬਹੁਤ ਕਾਲੀਆਂ ਖਾਂਦੇ ਹੋਗੇ ਤੁਹਾਡੇ ਰੰਗ ਦੇ ਹਿਸਾਬ ਨਾਲ ਹਰੀਆਂ ਮਿਰਚਾਂ ਸ਼ੌਕ ਨਾਲ ਖਾਏ ਜੀ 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 ਆਰਡਰ ਆ ਗਿਆ ਧਿਆਨ ਉਹ ਗਰਮ ਬਹੁਤ ਜ਼ਿਆਦਾ ਭਾਈ ਥੋੜਾ ਜਿਹਾ ਨਾ ਪੌਣੇ ਚ ਵਲੇਟ ਕੇ ਲੈ ਆਰਡਰ ਲਾਓ ਹੁਕਮ ਕਰੋ ਸਰ ਕਿੰਨਾ ਬਿੱਲ ਕਿੰਨਾ ਸਰ ਬਿੱਲ ਆਪਕਾ ਹੋ ਗਿਆ ਹੈ ਆਪਕਾ ਸਿਰੀ ਬਾਏ ਹਾਂਜੀ ਚਿਕਨ ਮਲਾਈ ਬੋਟ ਹਾਂਜੀ ਚਿਕਨ ਮਲਾਈ ਬੋਟੀ ਆਪਣੇ ਵੱਲੋਂ ਭੇਜਤੀ ਨਹੀਂ ਐਡੇ ਫ੍ਰੀ ਨਾ ਮੇਰੇ ਨਾਲ ਹੋਵੋ ਮੈਂ ਮੇਰਾ ਸਮਝ ਲਓ ਤੁਹਾਡੇ ਕੋਲ ਮੈਂ ਪਿਓ ਦਾ ਸਮਝ ਲਓ ਕਿ ਮੇਰੇ ਦਾ ਪੈਟਰੋਲ ਪੰਪ ਨਹੀਂ ਹੈਗਾ ਆਰਡਰ ਲਾਓ ਫਿਰ ਚਿਕਨ ਮਲਾਈ ਬੋਟੀ ਅੱਗੇ ਇਹ ਰੁਪਈਆ ਵੀ ਵਾਪਸ ਰੱਖ ਲਓ ਐਡਾ ਆਸਾਨ ਮੇਰੇ ਤੇ ਕਾਹਤੋਂ ਕੀਤਾ ਅੱਛਾ ਬਾਈ 230 ਰੁਪਈਏ ਹਾਂਜੀ ਠੀਕ ਹੈ 29 ਰੁਪਈਏ ਅਤੇ ਆਪਣਾ 10,000 ਉੱਤੋਂ 230 ਰੁਪਈਏ ਬਾਈ 230 ਤਾਂ ਮੇਰੇ ਕੋਲ ਹੈਗੇ ਨੇ ਠੀਕ ਹੈ ਭੁੱਖ ਲੱਗੀ ਮੈਂ ਕਿਹਾ ਚਲੋ ਤੁਹਾਡੇ ਬਹਾਨੇ ਮੈਂ ਵੀ ਖਾ ਲਾਂਗਾ ਮੈਂ ਤੇ ਨਾਸ਼ਤਾ ਕਰਕੇ ਬਾਈ ਇਹਨਾਂ ਦੀ ਕੰਪਨੀ ਦਾ ਸੋਲ ਹੈ ਬੰਦਾ ਚੁੱਕ ਕੇ ਤੇ ਨਾਲ ਲੈ ਜਾਂਦੇ ਨੇ ਤੇ ਲਿਜਾ ਕੇ ਨਾ ਕਿਸੇ ਗੋਦਾਮ ਚ ਬੰਨ ਕੇ ਤੇ ਅੱਗੋਂ ਚਪੇੜਾ ਵੀ ਮਾਰਦੇ ਨੇ ਤੋਂ ਮੂੰਹ ਤੇ ਤਦਾਦ ਹੈ ਤੈਨੂੰ ਲੱਗਦਾ ਮੈਨੂੰ ਵੀ ਲੱਗਦਾ ਮੇਰੀ ਗੱਲ ਸੁਣ ਇੱਧਰ ਮੇਰੀ ਗੱਲ ਸੁਣ ਫਲੌਪ ਫਿਲਮਾਂ ਦੇ ਰੋਕੀ ਮੇਰੀ ਗੱਲ ਸੁਣ ਔਰਤਾਂ ਦੇ ਵਾਲ ਲੱਗੇ ਨੇ ਕੋਈ ਬੰਦਿਆਂ ਦੇ ਸ਼ੌਂਕ ਪਾ ਲਓ ਕਹਿਣ ਦਾ ਮਕਸਦ ਇਹ ਹੈਗਾ ਭਾਈ ਪੈਸੇ ਸਾਰੀਆਂ ਗੱਲਾਂ ਖਤਮ ਕਰੋ ਮੈਨੂੰ ਪੈਸੇ ਦਿਓ ਭਾਈ ਇਹਨੂੰ ਇਹਨੂੰ ਚੁੱਕ ਕੇ ਲੈ ਜਾਓ ਇਹਦੇ ਕੋਲ ਪੈਸੇ ਲੈ ਪੈਸੇ ਦਿਓ ਮੈਨੂੰ ਇਹਨੂੰ ਲੈ ਕੇ ਵੱਡੇ ਪਤੀਲੇ ਇਹਨੂੰ ਕੋਲ ਧਵਾਓ ਚਿਕਨ ਮਲਾਈ ਬੋਟੀ ਰੋਗਨੀ ਨਾਨ ਹਾਂਜੀ ਕਲਵੰਜੀ ਵਾਲੇ ਠੀਕ ਹੋ ਗਿਆ ਔਰ ਉਸਕੇ ਇਲਾਵਾ ਆਪਕਾ ਹੈ ਵੋ ਇਤਨੇ ਲੰਬੇ ਕਬਾਬ ਕਿਆ ਉਸ ਕਹਿੰਦੇ ਨਹੀਂ ਵੋ ਨਹੀਂ ਹੈ ਭਾਈ ਵੋ ਮੈਨੇ ਹਾਫ ਬੱਕਰਾ ਕਰਵਾਇਆ ਥਾ ਹਾਂਜੀ ਵੋ ਬੱਕਰਾ ਲੈ ਕੇ ਆ ਰਹਾ ਹੈ ਇਹ ਦਰਅਸਲ ਆਪ ਬੱਕਰਾ ਲਾਈਵ ਪਕਾਣਾ ਪੇਗ ਜੀ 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 ਸਟਾਰਟਰ ਹੈ ਇਹਦਾ ਸਟਾਰਟਰ ਦਾ ਦੱਸ ਦਿਓ ਕਿੰਨਾ ਬਿੱਲ ਸਟਾਰਟਰ ਦਾ ਆਪਕਾ ਹੋ ਗਿਆ 8656 ਰੁਪਏ 8000 ਰੁਪਈਆ ਲੈ ਦੱਸ ਗੱਲ ਹੀ ਕੋਈ ਨੀ ਚਾਚੇ ਨਾ ਕੋ ਦੌਲਤ ਬੜੀ ਕਾਰੋਬਾਰੀ ਬੰਦੇ ਨੇ ਕੋਈ ਗੱਲ ਨਹੀਂ ਟੈਨਸ਼ਨ ਨਹੀਂ ਲੈਣੀ ਲੋ ਪੈਸੇ ਨਾ ਜੋ ਬਿਸਮਿਲਲਾ ਮੈਂ ਕਾਹੇ ਪੈਸੇ ਦੇ ਹੈ ਹੈ ਮੈਂ ਕਾਹੇ ਪੈਸੇ ਦੇ ਐ ਜਿਹੜਾ ਖਾਣਾ ਹੈ ਭਾਈ ਲੈ ਹੋਰ ਹੈ ਮਾਥੇ ਮਾਇਆ ਨਾ ਅੱਲਾ ਮਾਫ ਕਰੇ ਕੋਈ ਮੋਕੇਸ਼ਨ ਬੋਰਡਰ ਕੰਮ ਹੋਵੇ ਹੈ ਬਿੱਲ ਬੁੱਲ ਨਹੀਂ ਹੈਗਾ ਭਾਈ ਇਹਨੇ ਕੋ ਲਵੋ ਐਦੇ ਵਾਲ ਪੁੱਟੋ ਅਨੂ ਕੁੱਟੋ ਤੂੰ ਬਿੱਲ ਦੇਣਾ ਕਿੰਨੇ ਭਾਈ ਜਾਨ ਇੱਧਰ ਮੈਂ ਖੁਦਾ ਦੀ ਕਸਮ ਇੱਥੋਂ ਦੀ ਉੱਠ ਕੇ ਚਲੇ ਜਾਣਾ ਜੀ ਮੇਰੀ ਚਾਦਰ ਧੋਠੋ ਨਹੀਂ ਯਾਰ ਭਾਈ ਇਹਨੇ ਕੋਲ ਲੈ ਲਓ ਮੇਰੀ ਚਾਦਰ ਧੋਠੋ ਭਾਈ ਚਾਦਰ ਧੋਠ ਮੇਰੀ ਯਾਰ ਆਹੋ ਮੈਂ ਜਾਵਾਂ ਮੈਂ ਬਿੱਲ ਦੇ ਕੇ ਜਾਵਾਂ ਕਾਹਦਾ ਬਿੱਲ ਮੈਂ ਦੇਣਾ ਮੈਂ ਵਿੱਚ ਪੇਟ ਮਾਰ ਦੇਣੀ ਹੈ ਤੇ ਮੁਜਰਾ ਕਰਾਣ ਦੇ ਆ ਜਿਹੜੇ ਤੁਹਾਡੇ ਕੋਲ ਪੈਸੇ ਮੰਗ ਲਿਆ ਤੂੰ ਮੈਨੂੰ ਤੂੰ ਜਾਂਦੇ ਨੂੰ ਬਿਠਾਇਆ ਹੈਗਾ ਤੇ ਕੀ ਕਰ ਤੂੰ ਮੈਂ ਪੈਸੇ ਦੇਣੇ ਆ ਗਏ ਇਹ ਮੁੰਡਾ ਵੀ ਨਾਲ ਬਿਠਾ ਲਿਆ ਚਾਚਾ ਲੜਨ ਆਏ ਹੈ ਤੂੰ ਚਿੱਤਰ ਕੰਮ ਨਾਲੇ ਕੰਮ ਨਹੀਂ ਕਰ ਰਿਹਾ ਚਿੱਤਰ ਖਾਣ ਵਾਲੇ ਮੈਂ ਕਿਹੜੇ ਕੰਮ ਕਰਨ ਦੇ 8 ਦਾ ਲੈ ਯਾਰ ਭਾਈ ਇਹਨਾਂ ਨੂੰ ਪੈਸੇ ਦੇ ਮੇਰੇ ਅਜੀਬ ਗੱਲਾਂ ਉੱਠ ਕੇ ਮੈਂ ਪੈ ਤੈਨੂੰ ਦਿਆਂ ਉੱਠ ਕੇ ਪੈ ਕਿਹੜੇ ਪੈਸੇ ਉਹ ਮੈਂ ਕੋ ਤੁਹਾਡੇ ਕੋਲ ਲੱਲਾ ਮਾਰ ਇੱਕ ਮਿੰਟ ਦੇਖੋ ਸ਼ਰਟ ਬੜੀ ਮਹਿੰਗੀ ਏ ਉੱਠੋ ਨਾ ਚਲੋ ਮੈਂ ਉੱਠ ਜਾਣਾ ਵਾ ਹੈਲੋ ਕਾਹਦੇ ਪੈਸੇ ਮੰਗਣਾ ਮੇਰੇ ਕੋਲ ਭਾਈ ਜਾਨ ਗੱਲ ਐ ਵੀ ਕਿ ਆਰਡਰ ਜਿਹੜਾ ਮੰਗਾਇਆ ਉਹਦੇ ਪੈਸੇ ਨੇ ਹੋਰ ਕਿਤੇ ਮੈਂ ਤੇਰੇ ਕੋਲ ਕਿਹੜਾ ਤੇ ਓਏ ਆਰਡਰ ਤੂੰ ਦਿੱਤਾ ਮੈਂ ਇੱਕ ਮਿੰਟ ਮੇਰੀ ਧੁੰਨੀ ਨਜ਼ਰ ਆਣ ਲੱਗ ਗਈ ਉੱਥੋਂ ਛੱਡ ਜਾ ਨਹੀਂ ਆਰਡਰ ਮੈਂ ਦਿੱਤਾ ਤੂੰ ਦਿੱਤਾ ਕੀ ਮੈਂ ਦਿੱਤਾ ਤੇ ਤੁਸੀਂ ਖਾਣਾ ਨਹੀਂ ਮਰੇ ਖਸ ਖਸ ਸਣੀ ਦੇਵ ਲੱਗਣ ਦੇ ਆ ਕੀ ਕਰ ਦੂੰਦੀ ਦਾ ਹਾਂ ਬਿੱਲ ਦੇ ਆਰਡਰ ਤੂੰ ਕਿਤਾ ਉਹ ਭਾਈ ਪਰੇ ਉਹ ਚੱਦਰ ਤੋਂ ਮੇਰੀ ਭਾਈ ਇਹਦੇ ਕੋਲ ਫੜੋ ਨਹੀਂ ਓਏ ਓਏ ਸ਼ੋਰਾ ਸਾਰਾ ਬਾਹਰ ਸੱਜੀ ਦਾ ਰੋੜ ਗਿਆ ਫਿਰ ਮੇਰੇ ਤੇ ਪੈਸੇ ਦੇ ਆ ਮਾਨਾ ਨਹੀਂ ਲੱਗਦਾ ਆਰਡਰ ਆ ਗਿਆ ਤੇਰਾ ਦਿਮਾਗ ਪਤਾ ਨਹੀਂ ਹੈ ਮੈਂ ਚਾਵਲ ਖਾਣੇ ਨੇ ਤੂੰ ਐਵੇਂ ਖਾਣੇ ਨੇ ਤੇ ਫ੍ਰੀ ਖਾਣਾ ਆ ਜਾਂਦਾ
चादर है चढ़ानी जे तू पैसे देने यार इन्हों फड़ी यार मुंडे का वलीमा अल्लाह माफ करे पता नहीं तेरे मुंडे का होना कि नहीं होना नवा धुआ के रखे पैसे तारे मेरे का तेल तो नहीं पींदा चाचा चाचा पिकनिक करन आया पिकनिक ना खराब कर मैं तेनू कहन दे इज्जत ना उनू पैसा देने शुरू कर दे अच्छा झुगियां दा बीटीए सी चाचा मैं तेरी बक्खी बाहर दे मैं तेनू जानदा नहीं है की चाचा की तू की न्योला है फिर बदतमीजी बोल हल्के कुत्ते दी कुर्ती तेनू तू फक्की पाड़ देने चाचा नहीं बदतमीजी ते मैं कर ही नहीं रिया चाचा पैसे दे दे ओए रत्ते दंदा ले दे दे सामने कैमरा लगा भाई उंगल ला दे मजाक कर रहे सामने कैमरा लगा दे देने पैसे की गुस्सा करके मैं गुस्सा कर रहा मेरा यूट्यूब चैनल है एक मजाक ताना कर रहे हैं तो डब्बे ही खाली ने की हो गया सॉरी सर गुस्सा नहीं करना उंज कुछ खाना मेरे पराने मैं खवा देना आइयो ओ मैं कुछ नहीं तेरे रंग का कोई खांदा क्या पर देने के नहीं पैसे तू है ओए नहीं देने एक इंच दी मोछा ले दे दे पैसे हूं दे अच्छा एक मिनट सामने कैमरा लगा तेरा मजाक कर रहे अच्छा दे देना मजाक कर रहे हैं भाई मजाक कर रहे हैं सर टेंशन अच्छा मजाक कर रहे हैं भाई सामने कैमरा लगा है मजाक कर रहे हैं वीडियो शूट कर रहे हैं ताड़ी एक ब्रैंक शूट कर रहे हैं मजाकिया सामने देख के अपना जी तो गाइस कैसी लगी वीडियो अगर आपको वीडियो पसंद है वीडियो को लाइक करें शेयर करें चैनल को सब्सक्राइब करें तो मैं मिलता हूँ आपको नेक्स्ट वीडियो में तब तक के लिए अल्लाह हाफिज़।